ਪੰਜਾਬ ਪੰਜਾਬੀ ਅਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਸਲਾਮ, ਨਮਸਤੇ ਅਤੇ ਵੈਰੀ ਗੁੱਡ ਆਫਟਰਨੂਨ। ਦੋਸਤੋ, ਮੈਂ ਹਾਂ ਜਸਵੀਰ ਜਸ ਅਤੇ ਮੈਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਖਬਰ ਸਾਂਝੀ ਕਰਨ ਲੱਗਿਆ ਕਿ 1 ਮਈ ਤੋਂ ਲੈ ਕੇ 3 ਮਈ ਤੱਕ ਪੰਜਾਬੀ ਦੀ ਕਾਨਫਰੰਸ ਹੋ ਰਹੀ ਹੈ, ਸੈਕਿੰਡ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ। ਅਤੇ ਜ਼ਾਹਿਦ ਹਸਨ ਭਾਜੀ ਸਾਡੇ ਅਤੇ ਸਾਡੇ ਵੱਡੇ ਵੀਰ ਮੁਦੱਸਰ ਇਕਬਾਲ ਭੱਟ ਜੀ ਉਹ ਵੀ ਪਹੁੰਚੇ ਹੋਏ ਨੇ ਅਤੇ ਪੂਰਾ ਉਹਨਾਂ ਨੇ ਅਰੇਂਜਮੈਂਟ ਕੀਤਾ ਹੋਇਆ। ਅਤੇ ਸਾਡੇ ਭੈਣ ਜੀ, ਸਾਡੇ ਸ਼ਗੁਫਤਾ ਗਿਮੀ ਜੀ, ਉਹ ਵੀ ਸਾਰਿਆਂ ਨੂੰ ਸੱਦਾ ਪੱਤਰ ਭੇਜ ਰਹੇ ਨੇ। ਕੋਸ਼ਿਸ਼ ਕਰਿਓ ਤੁਸੀਂ 3 ਦਿਨ ਇਸ ਮੀਟਿੰਗ ਨੂੰ ਅਟੈਂਡ ਕਰਨ ਦੀ, ਕਾਨਫਰੰਸ ਨੂੰ। ਅਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਜ਼ਰੂਰ ਉੱਥੇ ਪਹੁੰਚ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰੀਏ। ਅਤੇ ਆਓ ਸਾਰੇ ਪੰਜਾਬੀ ਭੈਣ ਭਰਾ ਇਕੱਠੇ ਬੈਠ ਕੇ ਇਹ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਉਹਦਾ ਸਾਥ ਦਈਏ, ਤਾਂ ਕਿ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਹਦਾ ਹੋਰ ਵੀ ਵਿਸਥਾਰ ਹੋ ਸਕੇ, ਹੋਰ ਵੀ ਉਹਦੀ ਪ੍ਰੋਗਰੈਸ ਹੋ ਸਕੇ। ਅਤੇ ਜ਼ਰੂਰ ਕੋਸ਼ਿਸ਼ ਕਰਿਓ। ਸੈਕਿੰਡ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਅਤੇ ਡੇਟ ਹੈਗੀ ਜੀ 1, 2 ਐਂਡ 3 ਅਤੇ ਸ਼ਹਿਰ ਹੈਗਾ ਜੀ ਮੈਨਚੈਸਟਰ। ਅਤੇ ਬਾਕੀ ਸਾਰੀ ਡੀਟੇਲਸ ਆਪਾਂ ਪੋਸਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ।